ਵੀ ਇਹੀ ਆਉਣ ਲੱਗ ਗਏ ਫੇਰ ਬੇੜੇ ਦਾ ਤੇ ਤੇਰਾ 3 ਮਹੀਨੇ ਦਾ ਫਰਕ ਹੈ ਬਸ ਓਹੋ ਕੀ ਹੋ ਗਿਆ ਪਕਾ ਕੀ ਲੈਣੀ ਹੈ ਜਨਾਬ ਐਸੀ ਐਸੀ ਸੁਰੀਲੀ ਹੰਡੀ ਪਕਾਨੀ ਆ ਮੈਂ ਅੱਛਾ ਬਸ ਪੁਰਬਾਸ ਜਾਓ ਨਿਕਲ ਜਾਓ ਇੱਥੇ ਜਾਓ ਜੀ ਇਹ ਇਹ ਸਾਨੂੰ ਇੰਜੀ ਨਹੀਂ ਲਈ ਜਾਣੀ ਨਹੀਂ ਜੀ ਦੱਸ ਕੀ ਪਕਾ ਲੈਣੀ ਹੈ ਹੰਡੀ ਦੇ ਵਿੱਚ ਲੰਮਾ ਲੰਮਾ ਅਦਰਕ ਧਨੀਏ ਦਾ ਛੱਟਾ ਨਾਲੇ ਵੀ ਕਰਨਾ ਪੈਂਦਾ ਲਕਸ਼ਮੀ ਚੌਕ ਲੈ ਗਈ ਜਦੋਂ ਸੋਨਾ ਰਾਹੀ
ਮਰਜ਼ੀ ਫਿਰ ਸਕੂਟਰ ਫੇਰਨਾ। ਕੋਈ ਅੱਛਾ ਸਾ ਗਾਣਾ ਸੁਣਾਇਆ ਜਾਏ। ਅੱਛਾ ਗਾਣਾ ਮੈਂ ਸੁਣਾਤਾ, ਅੱਜ ਤੁਸੀਂ ਸੁਣਾ ਦਾ ਜੋ ਅਸੂਲ ਹੈ। Assalamu alaikum.